ਵਾਲਾਂ ਦੀ ਬਿਹਤਰ ਤਰਬੀਅਤ ਤੋਂ ਹੀ ਮੁਲਕ ਤਰੱਕੀ ਕਰ ਸਕਦੇ। ਸੋਹਬਤਪੁਰ ਵਾਲਾਂ ਦੇ ਹਕੂਕ ਤੋਂ ਆਗਾਹੀ ਦੇਵਣ ਤੇ ਉਹਨਾਂ ਨੂੰ ਕਾਨੂੰਨੀ ਤਹਫ਼ੁਜ਼ ਫਰਾਹਮ ਕਰਨ ਤੇ ਵਰਕਸ਼ਾਪ ਦਾ ਅਹਿਤਮਾਮ ਕੀਤਾ ਗਿਆ। ਸੋਹਬਤਪੁਰ ਵਾਲਾਂ ਦੇ ਜਿਨਸੀ ਤਸ਼ੱਦਦ ਦੇ ਖਾਤਮੇ ਕਿਤੇ ਕੋਸ਼ਾਂ ਗੈਰ ਸਰਕਾਰੀ ਤਨਜ਼ੀਮ ਦੇ ਜ਼ਰੀਏ ਤਮਾਮ ਗਵਰਨਮੈਂਟ ਬੋਇਜ਼ ਹਾਈ ਸਕੂਲ 'ਚ ਇੱਕ ਰੋਜ਼ਾ ਵਰਕਸ਼ਾਪ ਮੁਨਕਦ ਕੀਤੀ ਗਈ, ਜਿਹ 'ਚ ਅਸਾਤਜ਼ਾ ਤੇ ਸਹਾਫ਼ੀਆਂ ਸਮੇਤ ਸਰਕਾਰੀ ਇਦਾਰਿਆਂ ਦੇ ਨੁਮਾਇੰਦਿਆਂ ਸ਼ਿਰਕਤ ਕੀਤੀ। ਵਰਕਸ਼ਾਪ ਤੋਂ ਖਿਤਾਬ ਕਰਦਿਆਂ ਮੁਕਰਰੀਨ ਦਾ ਆਖਣਾ ਜੋ ਵਾਲਿਦੈਨ ਤੇ ਅਸਾਤਜ਼ਾ ਰਲ ਤੇ ਬਾਲਾਂ ਦੀ ਬਿਹਤਰ ਤਰਬੀਅਤ ਤੇ ਬਿਹਤਰ ਮਾਹੌਲ ਫਰਾਹਮ ਕਰਨ ਤਾਂ ਬਾਲਾਂ ਦਾ ਮੁਸਤਕਬਿਲ ਬਿਹਤਰ ਥੀ ਸਕਦੇ ਤੇ ਇਹ ਬਾਲ ਵਰੇ ਥੀ ਤੇ ਮੁਲਕ ਦੀ ਤਰੱਕੀ 'ਚ ਕਿਰਦਾਰ ਅਦਾ ਕਰ ਸਕਦੇ ਹਨ।